बिस्मिल्लाहिर्रहमानिर्रहीम अस्सलाम वालेकुम नाज़रीन नाज़रीन सोना पंजाब प्रोग्राम में मैं थोड़ी मेज़बान डॉक्टर मुकद्दस मलिक थोड़े सामने हाज़र हाँ। और पंजाब एक ऐसा जानदार सूबा है जिदे च पंजाबियों की एक मुकम्मल अपनी शान है। और एक ऐसी शान के बारे च गल करन वास्ते अज साढ़े नाल मौजूद एक ऐसी शख्सियत ने जिन्हें पंजाबी जबान नू बड़ा फरोग दिता है और फरोग देने वास्ते बड़ी कोशिश की है। इल्मो अदब नाल रिलेटिड ने असी मौजूद हाँ डिस्ट्रिक्ट गुजरात के गाँव बंगरावाला च अल हयात हाउस च। और साढ़े नाल मौजूद ने मरूफ समाजी सियासी ओवरसीज शख्सियत चौधरी जवेद आजम साहब जिहड़े किसी तरफ के मुहताज नहीं। और सब तो स्पैसीफिक गल है कि साढ़े GM न्यूज़ सोना पंजाब के नाम नू तशखीस करने वाले भी चौधरी जवेद आजम साहब ने। नाज़रीन पंजाब का अगर थोड़ा जहा इंट्रोडक्शन दईए तो पंजाब भी जबान दो जड़े स्पेशल लहजों बोली जाती है। एक जड़ा वह शाहमुखी लहजा है और दूसरा गुड़मुखी लहजा है। जड़े दो डिफरेंट लहजे ने कुछ मुल्तान बोली जाती है, मंडी बहाउद्दीन सैपरेट है, इसे तरह ही मुख्तलिफ पंजाब के इलाकों वह मुख्तलिफ रुझान है, मुख्तलिफ ट्रेंड है। इल्मो अदब ते अगर गल की जाए या कस्टम और सिस्टम ते गल की जाए, निज़ाम ते गल की जाए तो पंजाब की रवायात और पंजाब की सकाफत सब तो अगे वे। लेकिन अनफॉर्चुनेटली असी अपनी सकाफत नू आहिस्ता आहिस्ता फॉलो करन दी बजाय भुलते जाने। और साढ़े नाल इस वक्त गल करन वास्ते चौधरी जवेद आजम जिहड़े मौजूद ने उन्हां नू असी पुछांगे कि पंजाबी जबान नू फरोग देने वास्ते वह बड़ी कोशिश करते रहे तो किस तरह इनू स्टैबलिश किया जाए। तो आओ नाज़रीन तुहाडी मुलाकात चौधरी जवेद आजम साहब नाल करवाने। अस्सलाम वालेकुम जी। वालेकुम अस्सलाम चौधरी साहब, की हाल है? ठीक हो जी? अलहमदुल्ला, तुसी सुनाओ। सब तो पहले तो मैं शुक्रिया अदा करना जी GM न्यूज़ का कि उन्होंने दोस्त अभाव गपशप का मौका जो मुयसर किया। बहुत शुक्रिया, थोड़े अमल का भी बहुत शुक्रिया जी। वेलकम चौधरी साहब। चौधरी साहब, सब तो पहला सवाल ही मेरा है क्योंकि थोड़ा इल्मो अदब और शायरी नाल लगाओ है और तुसी पंजाबी जबान नू फरोग देने वास्ते बड़ी एफर्ट भी करते हो। तो पंजाबी जबान हर सूबे च अपनी अपनी जबान राइज है, लेकिन पंजाबियों नू पंजाबी बोलदियां तकलीफ क्यों फील होंदी है? असी पंजाबी बड़ा रिच कल्चर है जी जी, लेकिन मसला सिर्फ ये कि जदों डिवाइड होया ना पाकिस्तान और हिंदुस्तान जी जी, उहदे विच पंजाब नू डिवाइड किया गया। अगर तो पंजाब इकट्ठा रहिंदा जी जी, तो फिर तो पंजाबी जिहड़ी है ना अज साडी मादरी लैंग्वेज दे नाल साडी कौमी जबान भी होनी। हांजी गल है, हांजी गल। लेकिन मसला सिर्फ यह होया कि कायदे आजम साहब ने उस वेले उर्दू नू कौमी जबान करार दे दिता गया, दूसरिया सूबिया ने अपनी पहचान वास्ते अपनी जबान जिहड़ी है ना उहनू फरोग दिता। लेकिन पंजाबियों ने सब तो ज़्यादा पंजाबी ते सब तो ज़्यादा जुल्म जिहड़ा पंजाबियों ने किया, क्योंकि असी अपनी जबान नू ना समझिया कि शायद कोई बड़ी रुखी जिही जबान है, हालांकि बड़ी अच्छी जबान है, बड़ी मिठी जबान है। तो इस वजह तो असी आके ना थोड़ा पिछे चले गए। अपना जिहड़ा साडा नसाब सी जिहड़ा चढ़दा पंजाब है, उन्होंने अपने नसाब दे विच पंजाबी नू शामिल कर दिता और उन्होंने इनू समझिया कि नहीं, ये विच ही तुसी ना अपना कल्चर भी है साडा, इनू नहीं छड़ना चाहिए। साडी बदकिस्मती है कि असी मॉडर्निज्म का शिकार हो गए। पंजाबी अज फिर सानू जिहड़ा ओवरसीज असी हो गए, सारे लोग बाहर जाने लग पे, उहदे नाल असी शौक नाल बच्चों फिर दूसरी लैंग्वेज जिहड़ी ना सिखाणियां शुरू कर दित्तियां। और बड़ी मैं समझना कि अगर चढ़दे पंजाब दी तरह असी पंजाबी नू अपनी मां बोली सही समझदे, अपना नसाब सारा पंजाबी च हुंदा, उहदे नाल पंजाबी नू ज़्यादा फरोग मिलदा। लेकिन बदकिस्मती समझ लो इहनू, ते दूसरी है जिहड़ी रुखी जबान समझदे ने, असी थोड़े पंजाबी सासे कमतरी दा भी शिकार हां, बल्कि असी आपस च भी गल जदों करदे आ ना ते असी उर्दू बोल के ना अपने आप नू शो करने कि असी बड़े शायद पढ़े लिखे, शायद उह समझदे ने कि इंग्लिश ते उर्दू बोलिया जाए ते बंदा पढ़िया लिखिया लगदा। लेकिन एक कतन इह गल नहीं है, बाहर भी देखिया कि लोकां ने अपनी अपनी जबान नू, देखो तुसीं रशिया चाइना अरबी ने वह अपनी जबान बोलते हैं, बल्कि उन्होंने इंग्लिश आमदी भी है, जर्मनी के लोग ने उन्होंने इंग्लिश आमदी है रशियन, लेकिन वह अपनी जबान के इंटरव्यू देंगे ने, कोई भी मतलब है कि जरा उन्होंने काम करना है इसे जबान अपनी जो फरोग देना। लेकिन पंजाबियों ने दसा ना कि पंजाबी सब तो ज़्यादा नुकसान जरा पंजाबियों ने, जिस तरह 14वीं सदी की दहाई च इबन बतूता ने पंजाबी नू बड़ा फरोग दिता वे, अगर ऐसे गल नू फॉलो करदे आं असीं देखिए तो पंजाब दी ये रवायात और पंजाब दी एक खास सकाफत जिहदे च शादियां ब्याहां च लुड्डी पाई जांदी सी और घड़ोली चुकी जांदी सी, एक ऐसी सकाफत और एक ऐसा विरसा सी साडा, साडे वडेरियां दा ऐसा विरसा सी जिहनू असीं बहुत पिछे छड्ड दित्ता, तुहानू की लगदा है असी अपनी रसमात तो किन्ने दूर हो गए हैं? और नाल ही शादी ब्याहां ते दूल्हे दा सजना सजाना सुरा सुहा रुमाल भरना, जो सब तुसी भी कोई अपनी शादी च ऐंदा गेटअप कीता सी?
जी बिल्कुल जी, मैं अपनी शादी से वही रवायती जिस तरह पंजाबी का दुल्हा बनता है उस तरह ही बनया थी, जिन्होंने महाराजा बकायदा उस तरह जी महाराज बनया थी, बकायदा घोड़ी से भी बैठे थी, बल्कि घोड़ियां नचाण वास्ते जो पंजाबी का कल्चर थी वो भी दो तीन घोड़े भी है सन नचाण के बकायदा जिस तरह ढोल सन। तो जी तुम गल कर रहे हो ना कि कडोलियां तो वो दूसरा सारिया साढ़े कल्चर का एक हिस्सा से और बड़ा खूबसूरत एक पार्ट हों, लेकिन उन्होंने दसिया असी जो दौलत आई है पैसा आया ना तो फिर साढ़े मिजाज भी बदल गए ने, पंजाबी का असी वो रहन ही नहीं दिता, कल्चर ही नहीं रहन दिता, उन्हें चेंज करके कोई अरबी कल्चर भी साढ़े ते मुसलत हो गया जी जी। कोई दूसरे असी लोग जेडे बाहर गए हैं अमेरिका यूरोप कैनेडा या दूसरे मुल्कां दे विच वजह तो भी असी जी सकाफत ने प्रमोट करने की इत्थे अपने पिंडां च भी आके वो कोशिश शुरू कर दी। तुसी अज भी देखो ना अपने इलाके ते नज़र मारो तो तुहानू विच यूरोप और अमेरिका और कैनेडा की झलक नज़र आवेगी, अपने पंजाब की जिहड़ी है ना असी भुल गए हैं। तो वो कडोली तो बड़ी एक अच्छी चीज़ है जी, औरतां जानियां हियां उत्थे जाके कोई एडा को उहदे च कोई मतलब कोई गलत गल नहीं सी, लेकिन ठीक है फिर अपनी रवायात जदों बंदा समझदा कि पता नहीं इहदे च की खराबी है या की नहीं तो तकरीबन असीं ना भुलदे जांदे आ जिहड़ी कि सब तो वड्डी जिहड़ी है ना खराबी होई। चौधरी साहब तुहानूं नहीं लगदा कि जिवें पुराने जमानियां च या जमाना इन्ना भी कदीम नहीं लेकिन पंजाबी रसूमात दे मुताबक अगर गल करिए तो बरात आंदी सी और गाँव वाले वेलकम कदी तो बड़े मतलब अजीब जे अंदाज नाल करदे सन कि मतलब पुराने जमाने सुनने च आया कि औरतां जिहड़ियां ने वो थापियां जिहियां बनियां गोबर दियां जिहड़ियां ने बरात नूं मार दियां सन और अजीब जिहा इक कल्चर जिहड़ा ट्रेंड दिखाया जांदा सी और नाल ही बड़ा लाग शग दिते जांदे सन भरजाइयां नूं सुरमा पाया जांदा सी दूल्हे नूं दूल्हे नूं तैयार कीता। हुण सलोन दे रिवाज ने लोग सलोन ते जाके तैयार हुंदे ने, तुसीं इहदे बारे च की कहोगे? मैं कहना जी कि कल्चर दा हुसन ही खत्म हो गया, ये सारे कल्चर का उसन खत्म हो गया। लाग देंदे सी वो तुसी पिंड दे विच बरात लैके जांदे सी, बच्चियां पानी पियांदियां सी, एक स्टाफ नहीं बल्कि 10 स्टाफ हो जांदे सी ते उन्हां नूं फिर उम्मीद होंदी सी कि चलो जी ये पानी पियावांगे तो कोई लाग मिलेगा। लाग खत्म तो हो गए ने लेकिन इन्हां नूं ना नवीं शक्ल एक दे दी गई है, मतलब मॉडर्निज्म का शिकार होकर असी ना नवीं शक्ल तो करते हैं लेकिन बड़ा मिस करने जी असी उन्हां चीज़ां नूं, वो थापियां मारना दिहाड़े ते जाना लोगों ने उन्हां बंदे रंग देना जी तो वो बड़ा मिस करने जी, लेकिन फिर वक्त के नाल पता जे कहें कि थोड़ा बहुत तब्दीली अपना वक्त अपना असर जो जरूर दिखा। चूंकि तुम इल्मो अदब नाल मनसलिक हो तो तुहानू की नज़र आता है कि असी मजहब और माशरे दोनों किस तरह की मतलब बरे सगीर च जिहड़ा आया ना जी ये कोई मतलब सूफीज़म ज़्यादा आया जी जी और मतलब जिहड़ा है उन्हें सानू चेंज तो कोई नहीं किया लेकिन फैशन के तौर पर जिहड़ा ना असी मजहब अपनाया सही सही दीन की जिहड़ी रूह है ना वो ईमानदारी ते दयानतदारी वो अज तुसी अपने माशरे ते नज़र मार लो कि तुहानू किधरे नज़र नहीं आएगी, लेकिन भुलिया तन असी तकरीबन हर दूसरा बंदा तो मुसलमान नजर आ गया। मैं अपनी मजहबी जमातों से नजर मार लो मेरे ते ख्याल का कोई एडा किरदार अच्छा नहीं, ना ही उन्होंने मजहब के मुताबिक चलन की कोशिश की, सिर्फ एक ड्रामेबाजी और एक सिर्फ ਤੁਸੀਂ ਕਹਿ ਲਓ ਕਿ ਸ਼ੋਅ ਅਪ ਹੈ ਇਹ ਮਜ਼ਹਬ ਦਾ ਫੈਸ਼ਨ ਦੇ ਤੌਰ 'ਤੇ, ਬਾਕੀ ਤਾਂ ਮਜ਼ਹਬ ਕੋਈ ਮੈਨੂੰ ਕਿਤੇ ਨਜ਼ਰ ਕਿਸੇ ਬੰਦੇ 'ਚ ਨਜ਼ਰ ਨਹੀਂ ਆਉਂਦਾ। ਈਵਨ ਸਾਰੇ ਲੋਕ ਅਸੀਂ ਵਿੱਚ ਅਖਲਾਕਿਆਤ ਦੀ ਕਾਫੀ ਜਿਹੜੀ ਅਖਲਾਕਿਆਤ ਦੀ ਸਾਰੀ ਕਮੀ ਹੈ ਬਹੁਤ। ਬਿਲਕੁਲ ਸਹੀ ਸਹੀ ਸਹੀ। ਅਗਰ ਅਸੀਂ ਓਵਰਆਲ ਆਪਣੇ ਮੁਲਕੀ ਸਿਆਸਤ 'ਤੇ ਗੱਲ ਕਰੀਏ ਤਾਂ ਹਾਲੀਆ ਸਿਆਸਤ ਦੇ ਬਾਰੇ 'ਚ ਤੁਹਾਡੀ ਕੀ ਰਾਏ ਵੇ, ਤੁਹਾਨੂੰ ਕੀ ਲੱਗਦਾ ਵੇ ਕਿ ਅਗਰ ਅਸੀਂ ਆਪਣੀ ਸਿਆਸਤ 'ਤੇ ਨਜ਼ਰੇਸਾਨੀ ਕਰੀਏ ਜਾਂ ਆਪਣੇ ਸਿਆਸਤਦਾਨਾਂ ਦੇ ਜਿਹੜਾ ਸਿਸਟਮ ਹੈ ਨਿਜ਼ਾਮ ਉਹਨੂੰ ਫਾਲੋ ਕਰੀਏ ਦੇਖੀਏ ਤਾਂ ਤੁਹਾਨੂੰ ਕੀ ਡਿਫਰੈਂਸ ਨਜ਼ਰ ਆਉਂਦਾ? ਬਦਕਿਸਮਤੀ ਹੈ ਜੀ ਕਿ ਪਾਰਟੀਸ਼ਨ ਮੁਲਕ ਬਣਨ ਤੋਂ ਬਾਅਦ ਕੋਈ ਸਿਆਸੀ ਕਿਆਦਤ ਇਸ ਤਰ੍ਹਾਂ ਦੀ ਇਸ ਮੁਲਕ ਨੂੰ ਮੁਯੱਸਰ ਹੀ ਨਹੀਂ ਆਈ। ਮੈਂ ਨਹੀਂ ਕਹਿੰਦਾ ਕਿ ਕਿਸੇ ਪਾਰਟੀ ਦੇ ਕੋਈ ਸਿਆਸਤਦਾਨ ਜਿਹੜੇ ਨੇ ਉਹ ਬੜੇ ਗਲਤ ਨੇ ਜਾਂ ਸਾਰੇ ਸਿਆਸਤਦਾਨ ਠੀਕ ਨੇ, ਮੁਹੱਬੇ ਵਤਨ ਨੇ ਹਰ ਪਾਰਟੀ ਦੇ ਸਿਆਸਤਦਾਨ ਜਿਹੜੇ ਨੇ ਉਹ ਆਪਣੇ ਆਪਣੇ ਔਕਾਤ ਦੇ ਮੁਤਾਬਕ ਆਪਣੇ ਆਪਣੀ ਅਹਲੀਅਤ ਦੇ ਮੁਤਾਬਕ ਕਿਰਦਾਰ ਅਦਾ ਕਰ ਰਹੇ ਨੇ, ਲੇਕਿਨ ਇਸ ਮੁਲਕ ਨੂੰ ਨਾ 77 ਸਾਲ ਹੋ ਗਏ ਨੇ, ਅੱਜ ਤੱਕ ਅਗਰ ਸਿਆਸਤਦਾਨ ਅੱਛਾ ਕਿਰਦਾਰ ਅਦਾ ਕਰਦੇ ਤਾਂ ਉਹ ਬਿਲਕੁਲ ਜਿਹੜਾ ਨਾ ਅੱਜ ਮੁਲਕ ਸਾਡਾ ਯੂਰਪ ਦੇ ਜਿਹੜੇ ਤਰੱਕੀ ਯਾਫਤਾ ਮਾਲਕ ਨੇ ਉਹਨਾਂ ਦੀ ਲਿਸਟ ਦੇ ਵਿੱਚ ਸ਼ਾਮਿਲ ਹੁੰਦਾ। ਇਹ ਸਿਆਸਤ ਮਤਲਬ ਲੋਕਲ ਲੈਵਲ 'ਤੇ ਵੀ ਕਰਦੇ ਹਾਂ, ਮੇਰਾ ਹਲਕਾ ਜਿਹੜਾ ਹੁਣ ਚੌਧਰੀ ਬਰਾਦਰਾਂ ਅਤੇ ਨਵਾਬਜ਼ਾਦ ਗਾਨ ਸਾਹਿਬ ਦਾ ਹਲਕਾ ਹੈ ਅਤੇ ਉਹਨਾਂ 'ਚ ਬੜੇ ਅੱਛੇ ਲੋਕ ਨੇ ਦੋਵਾਂ
मतलब है धड़िया के चौधरी बरादर च भी अच्छे ने और नवाबजादगान च भी, लेकिन मसला सिर्फ है कि उन्हें तरक्की की कोशिश भी कर रहे हैं जो हम मौजूदा दौर जा रहा वे जो सा सिटिंग एम एन ए चौधरी साहन लाई काफ़ी उन्हें कोशिश कर रहा है और मैं उम्मीद रखना कि जो दूसरी पार्टी के ने नवाबजादा साहब ने वो भी जदों अपनी इकतदार चाहवे इस तरह ही हल्के की खिदमत कर बेहतर शायद कोई हो जाए, लेकिन अइए तक जो मुल्की लैवल से या अच्छे तरीके नाल सियासी किरदार सियासतदानां नूं अदा करना चाहीदा ना ओह ते किधरे आई नजर नहीं। ओवरसीज जिन्ने भी ने माशाला उन्होंने एक बड़ी चीज़ अच्छी पिक की है बारू कि समाजत उन्होंने दिल च जिहड़ी है वह आ गई। इस गल तुसीं एग्री करोगे जिस तरह तुसीं अपने समाजत तुहाडे खानदान की समाजत ते गल की जाए तो तुसीं अपने समाजी रोल नूं किस तरह अदा करते हो? समाजी रोल जी अगर इंसान अच्छा इंसान है तो दिल करता कि मैं समाज च अपना ना रोल अदा करा। समाज नूं बेहतर बनाने वास्ते ना पहले तुहानूं खुद अपनी इसलाह करनी पैंदी। ठीक, समाजी तौर पर इसलाह करना साढ़े हर एक इंसान ते फर्ज है और समाज नूं बेहतर बनाने वास्ते मतलब है कि तुहाडी एक नीयत अच्छी होनी चाहिए, तुसीं समाज नूं बेहतर बना सकते हो। समाजी तौर पर मैं समझना कि हर बंदे नूं एक्टिव होना चाहिए, उहदे नाल माशरे नूं बहुत ज़्यादा फायदा होंदा है। कम अज कम साडी जिहड़ी नई नस्ल आवण वाली है उन्हां वास्ते एक तुसीं रोल मॉडल बन के तुसीं अपना किरदार जिहड़ा ना समाज च अदा करो ते बड़ी अच्छी गल है। समाजी तौर पर असल ना असीं बड़े आइए पिछे हैं दूसरिया समाजों तों, अगर दूसरे क्योंकि मैनूं थोड़ा तजर्बा है 35 साल हो गए ने मैनूं दूसरे समाज च रहिंदे आ ते मैं समझना कि वह समाज काफ़ी साडे समाज ਨਾਲੋਂ ਬਿਹਤਰ ਨੇ। ਇਹ ਚੀਜ਼ਾਂ ਜਿਹੜੀਆਂ ਸਮਾਜ ਨੂੰ ਬਿਹਤਰ ਬਣਾਉਣ ਵਾਸਤੇ ਅਤੇ ਮੈਂ ਸਮਝਦਾ ਜੀ ਕਿ ਹਰ ਬੰਦੇ ਨੂੰ ਆਪਣਾ ਸਮਾਜੀ ਰੋਲ ਜਿਹੜਾ ਨਾ ਉਹ ਅਦਾ ਕਰਨਾ ਚਾਹੀਦਾ ਔਰ ਨੇਕ ਨੀਤੀ ਨਾਲ ਕਰਨਾ ਚਾਹੀਦਾ, ਸਿਰਫ ਇੱਕ ਦਿਖਲਾਵਾ ਜਾਂ ਡਰਾਮੇਬਾਜ਼ੀ ਨਹੀਂ ਕਰਨੀ ਚਾਹੀਦੀ। ਚੌਧਰੀ ਸਾਹਿਬ ਜਿਸ ਤਰ੍ਹਾਂ ਤੁਸੀਂ ਇਲਮੋ ਅਦਬ ਤੋਂ ਮਨਸਲਿਕ ਹੋ ਔਰ ਸ਼ਾਇਰੀ ਵੀ ਪੰਜਾਬੀ 'ਚ ਤੁਸੀਂ ਕਰਦੇ ਹੋ ਔਰ ਨਾਜ਼ਰੀਨ ਨੂੰ ਤਾਂ ਮੈਂ ਆਗਾਹੀ ਦੇਣਾ ਹੀ ਭੁੱਲ ਗਈ ਹਾਂ ਕਿ ਮਾਸ਼ਾਅੱਲਾ ਚੌਧਰੀ ਜਵੇਦ ਆਜ਼ਮ ਸਾਹਿਬ ਬਹੁਤ ਅੱਛੀ ਸ਼ਾਇਰੀ ਵੀ ਕਰਦੇ ਨੇ। ਉਮੀਦ ਕਰਦੇ ਹਾਂ ਕਿ ਜਿਸ ਤਰ੍ਹਾਂ ਸੁਲਤਾਨ ਬਾਊ ਸਾਹਿਬ, ਜਿਸ ਤਰ੍ਹਾਂ ਵਾਰਿਸ ਸ਼ਾਹ ਜਾਂ ਜਿਸ ਤਰ੍ਹਾਂ ਮਤਲਬ ਬਾਬਾ ਫਰੀਦ ਸਾਹਿਬ ਕਰਦੇ ਸਨ ਸ਼ਾਇਰੀ ਪੰਜਾਬੀ 'ਚ, ਉਮੀਦ ਕਰਦੇ ਹਾਂ ਕਿ ਅੱਲਾਹ ਪਾਕ ਤੁਹਾਨੂੰ ਵੀ ਕਾਮਯਾਬੀ ਦੇ, ਤੁਸੀਂ ਇੱਕ ਅੱਛੀ ਸੁਹਣਾ ਅਦਬ ਔਰ ਪੰਜਾਬੀ ਨੂੰ ਫਾਲੋ ਕਰ ਰਹੇ ਹੋ। ਕੋਈ ਆਪਣੀ ਸ਼ਾਇਰੀ GM ਨਿਊਜ਼ ਦੇ ਪਲੇਟਫਾਰਮ 'ਤੇ ਨਾਜ਼ਰੀਨ ਨੂੰ ਸੁਣਾਓ? ਜਿਨ੍ਹਾਂ ਤੁਸੀਂ ਸ਼ਾਇਰਾਂ ਦੇ ਨਾਂ ਲਏ ਨੇ ਉਹਨਾਂ ਦੇ ਪੈਰਾਂ ਦੀ ਖਾਕ ਵੀ ਨਹੀਂ, ਮੈਂ ਇੱਕ ਤਾਲਬ ਇਲਮ ਹਾਂ ਪੰਜਾਬੀ ਸ਼ਾਇਰੀ 'ਚ ਵੀ, ਬਸ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰੀ ਦੀ ਹੈ ਅਤੇ ਉਰਦੂ ਵੀ ਕਦੇ ਕਦੇ ਕਰ ਲਈ ਦੀ ਹੈ ਔਰ ਥੋੜ੍ਹਾ ਤੁਹਾਨੂੰ ਮੈਂ ਇੱਕ ਪੰਜਾਬੀ ਆਪਣੀ ਲਿਖੀ ਨਜ਼ਮ ਸਿਖਾ ਦਿੰਦਾ, ਮਤਲਬ ਕਿ ਉਹਦੇ ਵਿੱਚ ਇੱਕ ਮੈਸੇਜ ਹੀ ਹੈ ਅਤੇ ਮੈਂ ਕੋਸ਼ਿਸ਼ ਕਰਨਾ ਵੀ ਸ਼ਾਇਦ ਪਸੰਦ ਆਵੇ ਜੀ ਜੀ। ਨਜ਼ਮ ਪੰਜਾਬੀ ਦੀ ਪੇਸ਼ੇ ਖਿਦਮਤ ਹੈ। ਦੁੱਖਾਂ ਵਿੱਚ ਗੁਜ਼ਾਰ ਦਿੱਤੀ ਹਯਾਤੀ ਸਾਰੀ, ਮਿਲਿਆ ਕੋਈ ਨਾ ਇੱਥੇ ਪਿਆਰ ਜਤਾਉਣ ਵਾਲਾ। ਦੁੱਖਾਂ ਵਿੱਚ ਗੁਜ਼ਾਰ ਦਿੱਤੀ ਹਯਾਤੀ ਸਾਰੀ, ਮਿਲਿਆ ਕੋਈ ਨਾ ਇੱਥੇ ਪਿਆਰ ਜਤਾਉਣ ਵਾਲਾ। ਹਰ ਕੋਈ ਮਿਲਿਆ ਮੈਂ ਦੇ ਨਸ਼ੇ ਅੰਦਰ, ਝੂਠੇ ਰੋਹਬ ਅਤੇ ਦਬਦਬੇ ਜਮਾਉਣ ਵਾਲਾ। ਸਮਝੇ ਵੱਸਦਿਆਂ ਰਹਿਣਾ ਇਹ ਸਦਾ ਇਸ ਨਗਰ, ਬੈਠਾ ਭੁਲੇਖਿਆਂ ਵਿੱਚ ਹਯਾਤੀ ਲੰਘਾਉਣ ਵਾਲਾ। ਕੋਈ ਨਾ ਦੁੱਖ ਫੋਲੇ ਕਿਸੇ ਗਰੀਬ ਤਾਈਂ, ਕੋਈ ਨਾ ਦੁੱਖ ਫੋਲੇ ਕਿਸੇ ਗਰੀਬ ਤਾਈਂ। ਹਰ ਕੋਈ ਆਪਣੀ ਆਪਣੀ ਸ਼ਾਨ ਦਿਖਾਉਣ ਵਾਲਾ। ਜਵੇਦ ਕਿਉਂ ਦੁੱਖਾਂ ਦੇ ਹਾੜੇ ਪਿਆ ਭਰਨਾ ਏ, ਜਵੇਦ ਕਿਉਂ ਦੁੱਖਾਂ ਦੇ ਹਾੜੇ ਪਿਆ ਭਰਨਾ ਏ। ਮੁਖਲਸ ਕੋਈ ਨਾ ਦੁਨੀਆਂ 'ਤੇ ਦੁੱਖ ਵਧਾਉਣ ਵਾਲਾ, ਮੁਖਲਸ ਕੋਈ ਨਾ ਦੁਨੀਆਂ 'ਤੇ ਦੁੱਖ ਵੰਡਾਉਣ ਵਾਲਾ। ਬਹੁਤ ਅੱਛੀ, ਬਹੁਤ ਅੱਛੀ ਆਪਣੇ ਤੁਸੀਂ ਨਜ਼ਮ ਲਿਖੀ ਜਿਹਦੇ 'ਚ ਮਾਸ਼ਰੇ ਦੀ ਤਮਾਮ ਚੀਜ਼ਾਂ ਨੂੰ ਜਿਹੜਾ ਡਿਸਕਸ ਕੀਤਾ, ਆਪਣਾ ਬਿਆਨ ਕੀਤਾ, ਬਿਲਕੁਲ ਸਹੀ। ਚੌਧਰੀ ਸਾਹਿਬ ਅਗਰ ਇੱਕ ਛੋਟਾ ਜਿਹਾ ਕੁਸਚਨ ਇਹ ਮੈਂ ਕਰ ਲਵਾਂ ਕਿ ਤੁਸੀਂ ਆਪਣੀ ਕੋਈ ਕਿਤਾਬ ਲਿਖੀ ਹੈ ਜਾਂ ਸ਼ਾਇਰੀ ਦਾ ਜਿਹੜਾ ਇੰਨਾ ਤੁਹਾਨੂੰ ਅੱਛਾ ਸ਼ੌਕ ਹੈ ਔਰ ਅੱਛੀ ਸ਼ਾਇਰੀ ਤੁਸੀਂ ਕਰਦੇ ਹੋ, ਕਦੀ ਉਰਦੂ ਔਰ ਕਦੀ ਪੰਜਾਬੀ 'ਤੇ ਕੋਈ ਕਿਤਾਬ ਇਹਦਾ ਲਿਖੀ ਜਾਂ ਨਾਜ਼ਰੀਨ ਦੇ ਸਾਹਮਣੇ ਵੀ ਕੋਈ ਮਤਲਬ ਕਰਨ ਦਾ, ਆਵਾਮ ਦੇ ਸਾਹਮਣੇ ਵੀ ਪੇਸ਼ ਕਰਨ ਦਾ ਕੋਈ ਸੋਚਿਆ ਜੀ? ਜੀ ਮੈਂ ਅਲਹਮਦੁਲਿਲਾ ਜਿਹੜੀਆਂ ਪੰਜਾਬੀ ਦੀਆਂ ਨਜ਼ਮਾਂ ਜਾਂ ਰਬਾਈਆਂ ਔਰ ਉਰਦੂ ਦੀਆਂ ਜਿਹੜੀਆਂ ਗਜ਼ਲਾਂ ਵਗੈਰਾ ਲਿਖੀਆਂ ਨੇ ਔਰ ਬਾਕੀ ਮੈਂ ਜੋ ਕਿ ਤਰੀਰਾਂ ਲਿਖਣਾ ਆ ਉਹਦਾ ਸਾਰਿਆਂ 'ਤੇ ਇੱਕ ਕਿਤਾਬ ਜਿਹਦਾ ਨਾਂ ਜ਼ਾਤੀ ਖਿਆਲ ਹੈ, ਬਲਕਿ ਹੁਣ ਤਾਂ ਉਹਦਾ ਮੁਸਵਦਾ ਵੀ ਤਿਆਰ ਹੈ, ਲੇਕਿਨ ਮੇਰੇ ਦੋਸਤ ਨੇ ਅਤੇ ਉਹਨਾਂ ਨੂੰ ਮੈਂ ਪੜ੍ਹਨ ਵਾਸਤੇ ਦਿੱਤਾ ਸੀ
ਤੇ ਉਹਨਾਂ ਮੈਨੂੰ ਮਸ਼ਵਰਾ ਦਿੱਤਾ ਸੀ ਕਿ ਤੁਸੀਂ ਨਾ ਬੱਚੇ ਪਹਿਲਾਂ ਵੱਡੇ ਕਰ ਲਓ ਅਤੇ ਥੋੜ੍ਹੀ ਉਮਰ ਵੀ ਥੋੜ੍ਹੀ 65 ਹੋ ਜਾਵੇ ਅਤੇ ਫਿਰ ਇੱਕ ਕਿਤਾਬ ਜਿਹੜੀ ਹੈ ਨਾ ਛਪਵਾਉਣਾ ਕਿਉਂਕਿ ਸਾਡਾ ਮੁਆਸ਼ਰਾ ਜਿਹੜਾ ਨਾ ਉਹ ਸੱਚੀਆਂ ਅਤੇ ਹਕੀਕਤ ਅਤੇ ਗੱਲਾਂ ਜਿਹੜੀਆਂ ਨਾ ਉਹ ਤਸਲੀਮ ਨਹੀਂ ਕਰ ਸਕਦਾ ਔਰ ਉਹਨਾਂ ਨੂੰ ਹਜ਼ਮ ਨਹੀਂ ਆਉਣਦੀਆਂ ਜਿਹੜੀਆਂ ਤੁਸੀਂ ਮਜ਼ਹਬ 'ਤੇ ਲਿਖੀਆਂ ਨੇ ਆਪਣੀ ਮੁਆਸ਼ਰਤ 'ਤੇ ਲਿਖੀਆਂ ਨੇ ਸਮਾਜਤ 'ਤੇ ਲਿਖੀਆਂ ਨੇ ਅਤੇ ਇਸ ਵਾਸਤੇ ਤੁਸੀਂ ਥੋੜ੍ਹੀ ਕੁ ਦੇਰ ਨਾ ਠਹਿਰ ਜਾਓ ਤੋ ਮੈਂ ਵੀ ਸੋਚ ਰਿਹਾ ਕਿ ਚਲੋ ਇਨਸ਼ਾਅੱਲਾ 60 ਦੀ ਏਜ 'ਤੇ ਜਾ ਕੇ ਨਾ ਅਤੇ ਉਹ ਜ਼ਰੂਰ ਜਿਹੜੀ ਇਹਨਾਂ ਜੀ ਪਬਲਿਸ਼ ਕਰਵਾਈ ਜਾਏਗੀ ਔਰ ਆਪਣੀ ਆਵਾਮ ਦੇ ਵਿੱਚ ਪੇਸ਼ ਕੀਤੀ ਜਾਏਗੀ ਅੱਗੋਂ ਖਮਿਆਜ਼ਾ 'ਤੇ ਜਿਹੜਾ ਭੁਗਤਣਾ ਉਹ ਤਾਂ ਬਾਅਦ ਦੀ ਗੱਲ ਲੇਕਿਨ ਇੱਕ ਜਿਹੜਾ ਮਤਲਬ ਆਪਣਾ ਕਿਉਂਕਿ ਜੀ ਜੀ ਜ਼ਾਤੀ ਖਿਆਲ ਦੇ ਨਾਂ ਦੀ ਕਿਤਾਬ ਹੈ ਮੇਰੇ ਇੱਕ ਦੋਸਤ ਨੇ ਇਹ ਨਾਂ ਤਜਵੀਜ਼ ਕੀਤਾ ਸੀ ਉਹਨਾਂ ਦਾ ਨਾਂ ਹੈ ਸੁਹੇਲ ਸਾਹਿਬ ਅਤੇ ਉਹਨਾਂ ਨੇ ਤਜਵੀਜ਼ ਕੀਤਾ ਸੀ ਔਰ ਬੜਾ ਪਸੰਦ ਆਇਆ ਅਤੇ ਉਹਦੇ 'ਚ ਮੇਰੇ ਸਿਰਫ ਜ਼ਾਤੀ ਖਿਆਲ ਹੀ ਨੇ ਆਪਣੇ ਖਿਆਲ 'ਤੇ ਮਬਨੀ ਮੇਰੀ ਉਹ ਕਿਤਾਬ ਸੋਚ ਤਾਂ ਲੋਕਾਂ ਦੀ ਕਿ ਉਹ ਕਿਸ ਸਾਈਡ 'ਤੇ ਲੈ ਕੇ ਕੋਈ ਵੀ ਗੱਲ ਕੋਈ ਵੀ ਕਿਤਾਬ ਕੋਈ ਵੀ ਕਿਤਾਬ ਤੁਸੀਂ ਜਦੋਂ ਪੜ੍ਹਦੇ ਹੋ ਤੇ ਉਹ ਪੜ੍ਹਨ ਵਾਲਾ ਜਿਹੜਾ ਕਾਰੀ ਹੁੰਦਾ ਨਾ ਉਹ ਆਪਣੀ ਸੋਚ ਦੇ ਮੁਤਾਬਕ ਉਹਨੂੰ ਅਬਜ਼ਰਵ ਕਰਦਾ ਸੋਚ ਦੇ ਮੁਤਾਬਕ ਫਿਰ ਉਹਦੇ 'ਤੇ ਉਹ ਜਿਹੜਾ ਨਾ ਆਪਣਾ ਖਿਆਲ ਆਧਾਰ ਕਰਦਾ ਅਤੇ ਉਹ ਬਸ ਇਸੇ ਤਰ੍ਹਾਂ ਠੀਕ ਅੱਛਾ ਇੱਕ ਮੈਂ ਆਪਣੇ ਹੀ ਮਾਸ਼ਰੇ ਦੀ ਆਪਣੇ ਪੰਜਾਬੀ ਸਕਾਫਤ ਦੀ ਇੱਕ ਇੱਕ ਐਸੇ ਸੋਚ 'ਤੇ ਜਾਂ ਮੈਂ ਸਮਝਦੀ ਹਾਂ ਕਿ ਮਾਜ਼ਰਤ ਨਾਲ ਮੇਰੇ ਅਲਫਾਜ਼ ਕੋਈ ਬੁਰੇ ਨਾ ਹੋ ਜਾਣ ਅਤੇ ਜਹਾਲਤ 'ਤੇ ਗੱਲ ਕਰਾਂ ਕਿ ਮਾਸ਼ਰਤੀ ਤੌਰ 'ਤੇ ਅਸੀਂ ਜਦੋਂ ਵੀ ਆਪਣੀ ਰਸਮੋ ਰਿਵਾਜ਼ 'ਚ ਰਿਵਾਜ਼ 'ਚ ਫਜ਼ੂਲੀਆਤ ਨੂੰ ਬਹੁਤ ਐਡ ਕਰ ਦਿੱਤਾ ਅਸੀਂ ਆਪਣੇ ਗਾਉਂ 'ਚ ਮੌਜੂਦਾ ਕਿਸੇ ਐਸੇ ਘਰ ਨੂੰ ਨਹੀਂ ਵੇਖਦੇ ਜਿਹੜੇ ਬਹੁਤ ਕੰਮ ਦਿਹਾੜੀ ਲਾ ਕੇ ਜਾਂ ਮਰੀਜ਼ ਨੇ ਬਿਮਾਰ ਨੇ ਉਹ ਗੁਜ਼ਾਰਾ ਕਰਦੇ ਨੇ ਅਤੇ ਅਸੀਂ ਫਜ਼ੂਲੀਆਤ 'ਚ ਬਹੁਤ ਸ਼ਾਦੀਆਂ ਵਿਆਹਾਂ 'ਤੇ ਐਕਸਪੈਂਸ ਕਰਦੇ ਹਾਂ ਔਰ ਬੜੇ ਡਾਂਸਰਾਂ ਨੂੰ ਸਿੰਗਰਾਂ ਨੂੰ ਬੁਲਾਉਂਦੇ ਹਾਂ ਇਹ ਉਹ ਇਸ ਰਸਮ ਦੇ ਬਾਰੇ 'ਚ ਜਾਂ ਫਜ਼ੂਲ ਰਸਮਾਂ ਦੇ ਬਾਰੇ 'ਚ ਤੁਸੀਂ ਕੀ ਆਵਾਮ ਨੂੰ ਆਗਾਹੀ ਦਿਓਗੇ ਸਾਡੇ ਜੀ ਦੌਲਤ ਜਿਹੜੀ ਹੈ ਨਾ ਇਹਨੇ ਜਹਾਲਤ ਦਾ ਬਹੁਤ ਜ਼ਿਆਦਾ ਕਿਰਦਾਰ ਅਦਾ ਕੀਤਾ ਲੋਕਾਂ ਦੇ ਕਿਸੇ ਮਾਸ਼ਰੇ 'ਚ ਜਾ ਕੇ ਦੇਖੋ ਦੌਲਤ ਆਉਂਦੀ ਅਤੇ ਲੋਕ ਸੰਵਰਦੇ ਅਸੀਂ ਜਿਹੜਾ ਨਾ ਆਪਣੇ ਮਾਸ਼ਰੇ ਦੇ ਵਿੱਚ ਵਿਗਾੜ ਪੈਦਾ ਕੀਤਾ ਬਲਕਿ ਦੌਲਤ ਮੈਂ ਸਮਝਦਾ ਜਿਉਂ ਜ਼ਿਆਦਾ ਹੋਈ ਹੈ ਨਾ ਸਾਡੀਆਂ ਜਿਹੜੀਆਂ ਫਜ਼ੂਲ ਰਸਮਾਂ ਨੇ ਨਾ ਇਹ ਬਹੁਤ ਜ਼ਿਆਦਾ ਵੱਧ ਗਈਆਂ ਬਲਕਿ ਇੱਥੋਂ ਤੱਕ ਵੱਧ ਗਈਆਂ ਨੇ ਕਿ ਜਿਹੜਾ ਹੁਣ ਇੱਕ ਆਮ ਮਜ਼ਦੂਰ ਤਬਕਾ ਬੰਦਾ ਨਾ ਉਹਦੇ ਮਜਬੂਰ ਹੋ ਗਏ ਨੇ ਤੁਸੀਂ ਮਰਗ ਦੀ ਗੱਲ ਕਰ ਲਓ ਤੁਸੀਂ ਸ਼ਾਦੀ ਦੀ ਗੱਲ ਕਰ ਲਓ ਇੰਨੀਆਂ ਫਜ਼ੂਲ ਰਸਮਾਂ ਹੋ ਗਈਆਂ ਨੇ ਅੱਜ ਕੱਲ੍ਹ ਦੇ ਸ਼ਾਦੀਆਂ ਜਿਹੜੀਆਂ ਨੇ ਉਹ ਸੋਚ ਕੇ ਇੱਕ ਆਮ ਇਨਸਾਨ ਜਿਹੜਾ ਨਾ ਉਹ ਕਹਿੰਦਾ ਕਿ ਮੈਂ ਕੀ ਕਰਾਂਗਾ ਮਤਲਬ ਇਹ ਕਿ ਅਸੀਂ ਪੈਸੇ ਦਾ ਜ਼ਿਆ ਇੰਨਾ ਕਰ ਰਹੇ ਹਾਂ ਔਰ ਸਿਰਫ ਜਹਾਲਤ ਨੂੰ ਪ੍ਰਮੋਟ ਕਰ ਰਹੇ ਹਾਂ ਔਰ ਇਹ ਜਹਾਲਤ ਖਤਮ ਹੁੰਦੀ ਸੀ ਤਾਲੀਮ ਨਾਲ ਸ਼ੌਰ ਨਾਲ ਅਤੇ ਉਹਦਾ ਹੀ ਬੜਾ ਫੁਕਦਾਨ ਇਸ ਵਾਰ ਸਹੀ ਸਹੀ ਤਾਲੀਮ ਦੇ ਟੋਪਿਕ 'ਤੇ ਗੱਲ ਤੁਸੀਂ ਕੀਤੀ ਤੁਹਾਡੇ ਮੂੰਹ 'ਚੋਂ ਤਾਲੀਮ ਲਫ਼ਜ਼ ਨਿਕਲਿਆ ਅਤੇ ਨਈ ਨਸਲ ਨੂੰ ਤਾਲੀਮ ਦੇ ਹਵਾਲੇ ਨਾਲ ਅਸੀਂ ਕੀ ਤਰਬੀਅਤ ਕਰ ਰਹੇ ਹਾਂ ਕਿਸ ਸਾਈਡ 'ਤੇ ਉਹਨਾਂ ਨੂੰ ਲੈ ਕੇ ਜਾ ਰਹੇ ਹਾਂ ਤਰਬੀਅਤ ਔਰ ਤਾਲੀਮ ਸਾਨੂੰ ਕਿਸ ਸਾਈਡ 'ਤੇ ਲੈ ਕੇ ਜਾ ਰਹੀ ਹੈ ਹੁਣ ਦੀ ਤਾਲੀਮ 'ਚ ਔਰ ਪਹਿਲੇ ਦੀ ਤਾਲੀਮ 'ਚ ਤੁਹਾਨੂੰ ਕੀ ਡਿਫਰੈਂਸ ਨਜ਼ਰ ਆਉਂਦਾ ਹੈ ਤਰਬੀਅਤ ਦੇ 3 ਪਲੇਟਫਾਰਮ ਹੁੰਦੇ ਨੇ ਜੀ ਇੱਕ ਮੈਂਬਰ ਰਸੂਲ ਮਸਜਿਦ ਦਾ ਜਿਹੜਾ ਪਲੇਟਫਾਰਮ ਮਸਜਿਦ ਦੇ ਕਮਿਊਨਿਟੀ ਸੈਂਟਰ ਹੁੰਦਾ ਹੈ ਬਿਲਕੁਲ ਦੂਸਰਾ ਮਦਰਸਾ ਯਾਨੀ ਸਕੂਲ ਜੀ ਜੀ ਤੀਸਰਾ ਵਾਲਦੈਨ ਤੁਹਾਡਾ ਘਰ ਜੀ ਜੀ ਹਾਂਜੀ ਘਰ ਇਹ 3 ਜਿਹੜੇ ਚੀਜ਼ਾਂ ਨੇ ਨਾ ਜੀ ਇਹ ਤਰਬੀਅਤ 'ਚ ਆਪਣਾ ਕਿਰਦਾਰ ਅਦਾ ਕਰਦੀਆਂ ਲੇਕਿਨ ਬਦਕਿਸਮਤੀ ਨਾਲ ਅੱਜ 3 ਜਿਹੜੀਆਂ ਨੇ ਨਾ ਇਹ ਫਲਾਪ ਹੋ ਗਏ ਨੇ ਸਹੀ ਸਹੀ ਮਸਜਿਦ ਦੇ ਵਿੱਚ ਅੱਜ ਤੋਂ 1400 ਸਾਲ ਪਹਿਲਾਂ ਵਾਲੀਆਂ ਕਹਾਣੀਆਂ ਜਿਹੜੀਆਂ ਨੇ ਨਾ ਉਹ ਖੁਤਬੇ 'ਤੇ ਸੁਣਾ ਕੇ ਇਹਨਾਂ ਦੇ ਬੰਦਿਆਂ ਨੂੰ ਫਾਰਗ ਕਰ ਦਿੱਤਾ ਜਾਂਦਾ ਸਕੂਲ ਦੇ ਵਿੱਚ ਟੀਚਰ ਨੇ ਜੀ ਉਹ ਬੱਚਿਆਂ ਨੂੰ ਤਾਲੀਮ ਨਹੀਂ ਦੇ ਰਹੇ ਸਿਰਫ ਇੱਕ ਨਸਾਬ ਹੈ ਨਾ ਜਿਹੜਾ ਨਸਾਬੀ ਕਿਤਾਬਾਂ ਉਹਨਾਂ ਨੂੰ ਪੜ੍ਹਾ ਕੇ ਅਤੇ ਸਿਰਫ ਇੱਕ ਉਹ ਡਿਗਰੀ ਦਾ ਸਕੂਲ ਦਾ ਜ਼ਰੀਆ ਬਣਾਇਆ ਤਰਬੀਅਤ ਬੱਚਿਆਂ ਦੀ ਨਹੀਂ ਹੋ ਰਹੀ ਤੀਸਰਾ ਜਿਹੜੇ ਵਾਲਦਾ ਨਾ ਅਸੀਂ ਵੀ ਇਹ ਸ਼ਿਕਾਰ ਹੋ ਗਏ ਇਸ ਚੀਜ਼ ਦੇ ਕਿ ਮਾਡਰਨਿਜ਼ਮ ਮੈਂ ਪਹਿਲੇ ਵੀ ਵਾਰ ਵਾਰ ਇਸ ਵਾਸਤੇ ਦੀ ਗੱਲ ਕਰਦਾ ਕਿਉਂਕਿ ਅਸੀਂ ਇਹਦੇ ਪਿੱਛੇ ਜ਼ਿਆਦਾ ਲੱਗ ਗਏ ਲੱਗ ਗਏ ਹਾਂ ਬੱਚਿਆਂ ਦੀ ਜਿਸ ਤਰ੍ਹਾਂ ਤਰਬੀਅਤ ਹੋਣੀ ਚਾਹੀਦੀ ਹੈ ਨਾ ਉਹ ਮੈਂ ਪਹਿਲੇ ਤੁਹਾਨੂੰ ਦੱਸ ਰਿਹਾ ਸੀ ਨਾ ਕਿ ਪੇਰੈਂਟਿੰਗ ਜਿਹੜੀ ਇਹਨੂੰ ਸਿੱਖਣੀ ਪੈਂਦੀ ਪੇਰੈਂਟਿੰਗ ਸਾਡੇ 'ਚ ਕੋਈ ਨਹੀਂ ਸਾਨੂੰ ਵਾਲਦਿਆਂ ਨੂੰ ਪਤਾ ਨਹੀਂ ਕਿ ਬੱਚਿਆਂ ਦੀ ਤਰਬੀਅਤ ਕਿਸ ਤਰ੍ਹਾਂ ਉਹਦੇ 'ਚ ਚਲੋ ਵਾਲਦਿਆਂ ਦਾ ਵੀ ਇੰਨਾ ਕਸੂਰ ਕੋਈ ਨਹੀਂ ਕਿਉਂਕਿ ਅਸੀਂ ਪਿੰਡਾਂ ਦੇ ਲੋਕ ਆਈਏ ਉਸ ਹਾਲ ਤੱਕ ਸਾਡਾ ਸ਼ੌਰ ਵੀ ਨਹੀਂ ਹੈ ਅਤੇ ਇਸ ਵਾਸਤੇ 3 ਪਲੇਟਫਾਰਮ ਨੇ ਜਦੋਂ ਤੱਕ ਅਸੀਂ ਇਹਨਾਂ 'ਤੇ ਧਿਆਨ ਨਹੀਂ ਨਾ ਕਰਾਂਗੇ ਅਤੇ ਸਾਡੀ ਬੱਚਿਆਂ ਦੀ ਤਰਬੀਅਤ ਨਹੀਂ ਹੋ ਸਕੇਗੀ ਆਉਣ ਵਾਲੀ ਨਸਲ ਜਿਹੜੀ ਨਾ ਉਹ ਵੀ ਇਸੇ ਤਰ੍ਹਾਂ ਜਿਸ ਤਰ੍ਹਾਂ ਅਸੀਂ ਜਹਾਲਤ 'ਚ ਵਕਤ ਗੁਜ਼ਾਰਨੇ ਆ ਪਏ ਉਹ ਵੀ ਗੁਜ਼ਾਰ ਕੇ ਇਹਨਾਂ 'ਤੇ ਚਲੇ ਜਾਣ ਦੇ ਅਤੇ ਮੇਰੇ ਖਿਆਲ 'ਚ ਤਾਂ ਇਹ ਗੌਰਮੈਂਟ ਲੈਵਲ 'ਤੇ ਇਹਦੀ ਜਿਹੜਾ ਨਾ ਸ਼ੁਰੂ ਹੋਣਾ ਚਾਹੀਦਾ ਕਿ ਮਸਜਿਦਾਂ ਵਿੱਚ ਵੀ ਜਿਹੜੀ ਇਹ ਬੰਦਿਆਂ ਦੀ ਤਰਬੀਅਤ ਕੀਤੀ ਜਾਏ ਬੱਚਿਆਂ ਦੀ ਤਰਬੀਅਤ ਕੀਤੀ ਜਾਏ
ਘਰ ਦੇ ਵਿੱਚ ਵੀ ਪੇਰੈਂਟ ਨੂੰ ਚਾਹੀਦਾ ਕਿ ਬੱਚਿਆਂ ਦੀ ਤਰਬੀਅਤ ਕੀਤੀ ਹੈ ਔਰ ਸਕੂਲ ਜਿਹੜਾ ਟੀਚਰ ਹੈ ਨਾ ਉਹ ਮੈਨੂੰ ਤਾਂ ਜੀ ਉਹਦੇ 'ਤੇ ਬਹੁਤ ਜ਼ਿਆਦਾ ਤਫਜ਼ਾਤ ਨੇ ਕਿ ਉਹ ਆਪਣਾ ਰੋਲ ਜਿਹੜਾ ਨਾ ਉਹ ਸਹੀ ਅਦਾ ਨਹੀਂ ਕਰ ਰਿਹਾ ਅਗਰ ਅੱਜ ਟੀਚਰ ਆਪਣਾ ਰੋਲ ਸਹੀ ਅਦਾ ਕਰਨ ਲੱਗ ਪਵੇ ਨਾ ਤਾਂ ਮੇਰੇ ਖਿਆਲ 20 ਸਾਲ ਬਾਅਦ ਜਿਹੜੀ ਨਸਲ ਹੈ ਨਾ ਉਹ ਸਬਰ ਸਕਦੀ ਬਹੁਤ ਅੱਛੀ ਗੱਲ ਕੀਤੀ ਤੁਸੀਂ ਅੱਛਾ ਅਗਰ ਤੁਸੀਂ ਅਸੀਂ ਆ ਜਾਈਏ ਆਪਣੇ ਹੀ ਪਾਕਿਸਤਾਨੀ ਇੰਸਟੀਟਿਊਸ਼ਨ ਵਿੱਚ ਤਾਂ ਜਿਸ ਤਰ੍ਹਾਂ ਤੁਸੀਂ ਆਪਣੀ ਜ਼ਿੰਦਗੀ ਦੇ 35 ਸਾਲ ਜਿਹੜੇ ਨੇ ਓਵਰਸੀਜ਼ ਸਤਾ 'ਤੇ ਗੁਜ਼ਾਰੇ ਨੇ ਤੁਹਾਨੂੰ ਕੀ ਲੱਗਦਾ ਹੈ ਮੁਲਕੀ ਤਰੱਕੀ ਦੇ ਵਿੱਚ ਸਾਡੇ ਇੰਸਟੀਟਿਊਸ਼ਨ ਸਾਡੇ ਅਦਾਰਿਆਂ ਦਾ ਕੀ ਰੋਲ ਹੈ ਅਦਾਰੇ ਜੀ ਸਾਰੇ ਕਾਬਲ ਇਤਰਾਮ ਨੇ ਲੇਕਿਨ ਅਗਰ ਆਪਣੀ ਆਪਣੀ ਆਇਨੀ ਹਦੂਦ ਦੇ ਵਿੱਚ ਰਹਿ ਕੇ ਨਾ ਕੰਮ ਕਰਨ ਸਹੀ ਸਾਡੇ ਖਰਾਬੀ ਇਹ ਕਿ ਹਰ ਅਦਾਰਾ ਜਿਹੜਾ ਨਾ ਉਹ ਆਪਣੀ ਹਦੂਦ 'ਚ ਨਹੀਂ ਹੈ ਆਪਣੀ ਆਦਤ ਤੋਂ ਨਿਕਲ ਕੇ ਇਹਨਾਂ 'ਤੇ ਕੰਮ ਕਰ ਰਿਹਾ ਸਹੀ ਬੜਿਆਂ ਲੋਕਾਂ ਨੂੰ ਫੌਜ ਨਾਲ ਤਫਜ਼ਾਤ ਨੇ ਸ਼ਾਇਦ ਮੈਨੂੰ ਵੀ ਕੁਛ ਮੰਨਦੇ ਕਿ ਉਹ ਕਿਉਂ ਨਹੀਂ ਆਪਣੀ ਆਇਨੀ ਹਦੂਦ ਦੇ ਵਿੱਚ ਕੰਮ ਕਰ ਰਿਹਾ ਲੇਕਿਨ ਮਸਲਾ ਇਹ ਕਿ ਸਾਡੇ ਸਿਆਸਤਦਾਨ ਸ਼ਾਇਦ ਇਸ ਕਾਬਲ ਨਹੀਂ ਜਾਂ ਫਿਰ ਉਹਨਾਂ ਨੂੰ ਕੰਮ ਨਹੀਂ ਕਰਨ ਦਿੱਤਾ ਜਾ ਰਿਹਾ ਠੀਕ ਹੈ ਇਹਨਾਂ ਦੋਵਾਂ 'ਚੋਂ ਇੱਕ ਤਾਂ ਵਜ੍ਹਾ ਹੈ ਅਤੇ ਇਦਾਰੇ ਜਿਹੜੇ ਨੇ ਜੀ ਅਦਲੀਆ ਹੈ ਉਹ ਵੀ ਅਗਰ ਆਪਣਾ ਸਹੀ ਰੋਲ ਅਦਾ ਕਰੇ ਸਾਡਾ ਅਸਟੈਬਲਿਸ਼ਮੈਂਟ ਜਿੰਨੀ ਹੈ ਅਗਰ ਸਹੀ ਰੋਲ ਅਦਾ ਕਰੇ ਹਰ ਅਦਾਰਾ ਆਪਣੀ ਆਪਣੀ ਜ਼ਿੰਮੇਦਾਰੀ ਨਾਲ ਆਇਨੀ ਹਦੂਦ 'ਚ ਰਹਿ ਕੇ ਅਗਰ ਉਹ ਕੰਮ ਕਰੇ ਤਾਂ ਇਹ ਮੁਲਕ ਤਰੱਕੀ ਕਰ ਸਕਦਾ ਲੇਕਿਨ ਕੋਈ ਸਮਝ ਨਹੀਂ ਆਉਂਦੀ ਕਿ ਕਿਉਂ ਨਹੀਂ ਕਰਦੇ ਜਾਂ ਇਹਦੇ ਪਿੱਛੇ ਕੋਈ ਬੇਸਿਕ ਵਜ੍ਹਾ ਕੀ ਹਰ ਅਦਾਰਾ ਇਹ ਕਲੇਮ ਕਰ ਰਿਹਾ ਕਿ ਅਸੀਂ ਆਪਣੇ ਮੁਲਕ ਨਾਲ ਬੜੇ ਮੁਖਲਸ ਹਾਂ ਅਤੇ ਜਿਹੜਾ ਦੂਸਰਾ ਅਦਾਰਾ ਹੈ ਨਾ ਉਹ ਨਹੀਂ ਕਰ ਰਿਹਾ ਮਸਲ ਤੁਸੀਂ ਪੋਲੀਟੀਕਲ ਅਦਾਰਾ ਲੈ ਲਓ ਉਹ ਅਗਰ ਫੌਜ ਹੈ ਤਾਂ ਉਹ ਸਮਝਦੀ ਹੈ ਕਿ ਜੇ ਅਗਰ ਪੋਲੀਟੀਕਲ ਅਦਾਰੇ ਦੇ ਹਵਾਲੇ ਮੁਲਕ ਨੂੰ ਕਰ ਦਿੱਤਾ ਗਿਆ ਤਾਂ ਉਹਨਾਂ ਦੀ ਕੋਈ ਹਿਸਟਰੀ ਐਡੀ ਚੰਗੀ ਨਹੀਂ ਮਤਲਬ ਹੈ ਕਿ ਉਹ ਮੈਨੂੰ ਕਹਿਣ ਦੀ ਜ਼ਰੂਰਤ ਨਹੀਂ ਹੈ ਅਤੇ ਉਹ ਇਸ ਵਾਸਤੇ ਫੌਜ ਵੀ ਜਿਹੜੀ ਫਿਰ ਉਹ ਕਲੇਮ ਕਰਦੀ ਕਿ ਅਗਰ ਅਸੀਂ ਹੋ ਸਕਦਾ ਕਿ ਆਪਣਾ ਰੋਲ ਨਾ ਕਰੀਏ ਤਾਂ ਮੁਲਕ ਨੂੰ ਕੋਈ ਨੁਕਸਾਨ ਹੋ ਸਕਦਾ ਅਤੇ ਉਹ ਫਿਰ ਮੁਲਕ 'ਚ ਨਹੀਂ ਮੇਰੇ ਖਿਆਲ 'ਚ ਅਗਰ ਉਹਨਾਂ ਨੂੰ ਮੌਕਾ ਦਿੱਤਾ ਜਾਏ ਅਤੇ ਸਿਆਸਤਦਾਨ ਵੀ ਥੋੜ੍ਹਾ ਧਿਆਨ ਕਰਨ ਨੇਕ ਨੀਤੀ ਨਾਲ ਜਿਹਾ ਮਤਲਬ ਹੈ ਕਿ ਪਾਜ਼ੀਟਿਵ ਰੋਲ ਅਦਾ ਕਰਨ ਅਤੇ ਮੁਲਕ ਤਰੱਕੀ ਕਰ ਸਕਦਾ ਬਿਲਕੁਲ ਬਿਲਕੁਲ ਬਹੁਤ ਅੱਛੀ ਗੱਲ ਕੀਤੀ ਤੁਸੀਂ ਲਾਸਟ 'ਚ ਮੈਂ ਚਾਹੁੰਦੀ ਹਾਂ ਕਿ ਆਪਣੀ ਪੰਜਾਬੀ ਰਵਾਇਤ ਸਕਾਫਤ ਆਪਣੇ ਖਾਨਦਾਨੀ ਵਿਰਸੇ ਨੂੰ ਜਿਸ ਤਰ੍ਹਾਂ ਮਾਸ਼ਾਅੱਲਾ ਤੁਸੀਂ ਆਪਣੇ ਵਿਰਸੇ ਨੂੰ ਆਪਣੀ ਇੱਕ ਅਬਾਓ ਜਦਾਦ ਦੇ ਵਿਰਸੇ ਨੂੰ ਸੰਭਾਲਿਆ ਔਰ ਆਲਾ ਹਯਾਤ ਹਾਊਸ ਬਣਾਇਆ ਜਿਹਦੇ 'ਚ ਚਿਰਾਗੇ ਆਜ਼ਮ ਵੈਲਫੇਅਰ ਜਿਹੜੀ ਟਰੱਸਟ ਉਹ ਵੀ ਕੰਮ ਕਰ ਰਿਹਾ ਵੇ ਐਸਾ ਕੋਈ ਮੈਸੇਜ ਦਿਓ ਜਿਹਦੇ 'ਚ ਅਸੀਂ ਆਪਣੀ ਰਵਾਇਤ ਨੂੰ ਆਪਣੀ ਰਸਮੋ ਰਿਵਾਜ ਨੂੰ ਆਪਣੇ ਟੋਟਲ ਪੰਜਾਬੀ ਸਕਾਫਤ ਨੂੰ ਜਿਹੜਾ ਨਾ ਭੁੱਲੀਏ ਔਰ ਉਹਨੂੰ ਫਾਲੋ ਕਰੀਏ ਸਭ ਤੋਂ ਪਹਿਲੇ ਤਾਂ ਜੀ ਇੱਕ ਇਨਸਾਨ ਨੂੰ ਨਾ ਪਹਿਲੇ ਦਿਆਨਤਦਾਰ ਹੋਣਾ ਚਾਹੀਦਾ ਠੀਕ ਹੈ ਜੀ ਦਿਆਨਤਦਾਰ ਤੁਸੀਂ ਹੋਵੋਗੇ ਨਾ ਤਾਂ ਤੁਸੀਂ ਆਪਣੇ ਸਾਰੇ ਮਾਮਲਾਤ ਜਿਹੜੇ ਨਾ ਸਹੀ ਹੋਣਗੇ ਆਪਣੀ ਰਵਾਇਤ ਨੂੰ ਬਿਲਕੁਲ ਜ਼ਿੰਦਾ ਰੱਖਣਾ ਚਾਹੀਦਾ ਜੀ ਪੰਜਾਬੀ ਸਾਡੀ ਮਦਰ ਲੈਂਗੁਏਜ ਹੈ ਇਹ ਮਾਂ ਬੋਲੀ ਨੂੰ ਸਾਨੂੰ ਨਹੀਂ ਭੁੱਲਣਾ ਚਾਹੀਦਾ ਦੂਸਰਾ ਜਿਹੜਾ ਡੇਰੇਦਾਰੀ ਦਾ ਸਿਸਟਮ ਹੈ ਸਾਰਾ ਇਹ ਸਾਡਾ ਮਤਲਬ ਹੈ ਬਾਵਜਦਾਦ ਤੋਂ ਚੱਲਾ ਆ ਰਿਹਾ ਇਹਦੇ 'ਚ ਹੁਣ ਦੇਖੋ ਤੁਸੀਂ ਬੈਠੇ ਹੁੰਦੇ ਸਾਰਾ ਦਿਨ ਬੈਠੇ ਹੁੰਦੇ ਕੋਈ ਕੰਮ ਕਾਜ ਨਹੀਂ ਲੇਕਿਨ ਇੱਕ ਸਾਡਾ ਰਿਵਾਜ ਹੈ ਰਿਵਾਜ ਮਤਲਬ ਜਿਹਦੇ ਇੱਕ ਐਸਾ ਰਿਵਾਜ ਜਿਹਦੇ ਵਿੱਚ ਮਾਸ਼ਰੇ ਨੂੰ ਕੋਈ ਨੁਕਸਾਨ ਨਹੀਂ ਪਹੁੰਚ ਰਿਹਾ ਉਹ ਪੰਜਾਬੀ ਦਾ ਸਾਨੂੰ ਰੱਖਣਾ ਚਾਹੀਦਾ ਲੇਕਿਨ ਅਗਰ ਅਸੀਂ ਦੇਖਦੇ ਹਾਂ ਕਿ ਦੇਖੋ ਜੀ ਕੋਈ ਕਿਸੇ ਬੰਦੇ ਨੂੰ ਤਕਲੀਫ ਇਸ ਤੋਂ ਪਹੁੰਚ ਰਹੀ ਹੈ ਤਾਂ ਫਿਰ ਉਹਨੂੰ ਛੱਡ ਵੀ ਦੇਣਾ 'ਚ ਕੋਈ ਹਰਜ ਨਹੀਂ ਅਤੇ ਦੂਸਰੀ ਗੱਲ ਇਹ ਜੀ ਆਖਰੀ ਪੈਗਾਮ ਮੇਰਾ ਇਹੀ ਹੈ ਕਿ ਨਬੀ ਪਾਕ ਸੱਲ੍ਹਾ ਅਲੈਹਿ ਵਸੱਲਮ ਦੀ ਇੱਕ ਹਦੀਸ ਹੈ ਕਿ ਸਭ ਤੋਂ ਅੱਛਾ ਇਨਸਾਨ ਉਹ ਹੈ ਕਿ ਜਿਹਦੀ ਜ਼ਬਾਨ ਔਰ ਜਿਹਦੇ ਹੱਥ ਤੋਂ ਦੂਸਰੇ ਇਨਸਾਨ ਮਹਿਫੂਜ਼ ਨੇ ਉਹਨਾਂ ਨੂੰ ਤੁਹਾਡੇ ਹੱਥ ਔਰ ਜ਼ਬਾਨ ਤੋਂ ਕੋਈ ਤਕਲੀਫ ਨਾ ਪਹੁੰਚੇ ਠੀਕ ਹੈ ਜੀ ਤੁਸੀਂ ਕੋਸ਼ਿਸ਼ ਕਰੋ ਬੰਦੇ ਦੇ ਦੇਖੋ ਅੱਲਾਹ ਤਾਲਾ ਗਫੂਰ ਰਹੀਮ ਉਹ ਆਪਣੇ ਹਕੂਕ 'ਤੇ ਮਾਫ਼ ਕਰ ਸਕਦਾ ਲੇਕਿਨ ਹਕੂਕ ਵੱਲ ਬਾਅਦ ਜਿਹੜੇ ਨੇ ਨਾ ਜੀ ਉਹਦੇ 'ਚ ਇੱਕ ਅੱਲਾਹ ਤਾਲਾ ਖੁਦ ਫਰਮਾਉਂਦਾ ਕਿ ਦੋ ਫਰੀਕ ਸ਼ਾਮਿਲ ਹੋ ਜਾਂਦੇ ਨੇ ਮੈਂ ਆਪਣੇ 'ਤੇ ਮਾਫ਼ ਕਰ ਸਕਦਾ ਲੇਕਿਨ ਜਿਹੜੇ ਤੁਸੀਂ ਕਿਸੇ ਬੰਦੇ ਨਾਲ ਜ਼ਿਆਦਤੀ ਕੀਤੀ ਹੈ ਨਾ ਉਹ ਮਾਫ਼ ਨਹੀਂ ਹੋ ਸਕਦਾ ਤੁਸੀਂ ਕਿਸੇ ਦਾ ਤੁਸੀਂ ਬੁਰਾ ਸੋਚੋਗੇ ਨਾ ਤਾਂ ਤੁਹਾਡੇ ਨਾਲ ਆਟੋਮੈਟਿਕ ਕਿਸੇ ਨਾ ਕਿਸੇ ਤਰ੍ਹਾਂ ਬੁਰਾ ਜਿਹੜਾ ਨਾ ਉਹ ਕੇ ਰਹੇਗਾ ਇਹ ਬੰਦੇ ਨੂੰ ਚਾਹੀਦਾ ਕਿ ਠੀਕ ਅਸੀਂ ਸਾਰੇ ਮਤਲਬ ਇੱਕ ਇਨਸਾਨ ਖਾਮੀਆਂ ਅਤੇ ਖੂਬੀਆਂ ਦਾ ਮਜਮੂ ਹੈ ਕੋਈ ਵੀ ਇਨਸਾਨ ਮੁਕੰਮਲ ਨਹੀਂ ਸਵਾਏ ਪੈਗੰਬਰ ਜਿੰਨੇ ਆਏ ਨੇ ਉਹਨਾਂ ਜਾਂ ਅੱਲਾਹ ਦੀ ਦਾਤ ਤੋਂ ਬੇਐਬ ਜ਼ਾਤ ਤੋਂ ਠੀਕ ਹੈ ਲੇਕਿਨ ਸਾਨੂੰ ਇਨਸਾਨਾਂ ਨੂੰ ਮੁਆਸ਼ਰੇ ਜਿਹੜੇ 'ਚ ਅਸੀਂ ਰਹਿੰਦੇ ਹਾਂ ਸਾਨੂੰ ਉਹ ਇੱਕ ਤਿੰਨ ਚੀਜ਼ਾਂ ਨੇ ਕਹਿੰਦੇ ਨੇ ਕੁਛ ਸਬਰ ਕਰਕੇ ਕੁਛ ਬਰਦਾਸ਼ਤ ਕਰਕੇ ਅਤੇ ਬਹੁਤ ਕੁਝ ਨਜ਼ਰਅੰਦਾਜ਼ ਕਰਕੇ ਅਤੇ ਫਿਰ ਸਾਨੂੰ ਨਾ ਅੱਛੀ ਜ਼ਿੰਦਗੀ ਗੁਜ਼ਾਰੀ ਜਾ ਸਕਦੀ ਔਰ ਮੇਰੀ ਆਪਣੀ ਨਈ ਨਸਲ ਜਿਹੜੀ ਇਹਨਾਂ ਅੱਗੇ ਵੀ ਇਹੀ ਗੁਜ਼ਾਰਿਸ਼ ਹੈ ਕਿ ਤਾਲੀਮ ਨੂੰ ਸਿਰਫ ਜਿਹੜਾ ਨਾ ਉਹ ਨਿਸਾਬੀ ਕਿਤਾਬਾਂ ਨਾ ਪੜ੍ਹੋ ਸਿਰਫ ਡਿਗਰੀਆਂ ਲੈ ਕੇ ਨਾ ਫਿਰੋ ਕਮ ਅੱਜ ਕੰਮ ਤੁਹਾਨੂੰ
इलम जेड़ा ना होना चाहिए। और इलम ये जरूरी नहीं कि इलम जेड़ा वो मजहबी इलम ही है। हाँ हाँ। मतलब तो इलम एक समुंदर जिन्ना भी ऑब्जर्व कर सकते हो ना उन्ना तुसी करन दी कोशिश करो। और सब तो वड्डी गल है जी कि तुसी अपना एहतसाब करते रहो, खुद एहतसाबी जी बड़ी अच्छी चीज है। बेशक इंसान जेड़ा है गलती कर सकता है, एक बार गलती करता है दूसरी दफा मतलब सोच लैंदा है। दयानतदारी नूं अपना जेड़ा है वो जिंदगी का एक हिस्सा बनाओ। जेड़ा असी फैशन के तौर पर मजहब नूं अपनाए है इनू छड़ के असल जेड़ी दीन दी रूह है ना जी उहदे ते सानूं चलन की जरूरत है। इखलाकियात मजहब सिखाता है। इंसान जदों सारे इकट्ठे बहिंदे ने ते नवी नवी इखलाकी जिहड़ियां गल्लां ने उह तजवीज़ करदे ने, उहनां ते चलन की कोशिश करो कि सब तो वड्डी मुआशरे दे विच अपना किरदार अदा करन वास्ते इह सब तो जरूरी है कि जिहड़ी नई नसल है ना इहदी सिमत जिहड़ी है ना मुसबत होनी चाहीदी मनफी। बहुत अच्छा मैसेज दिता जी। जीत नासरीन एहसन चौधरी जवेद आजम साहब की गुफ्तगु जोड़ी तुसी सुनी और इल्मो अदब नाल मनसलिक ने और उन्होंने इलम अदब सीख्या भी तो ऑब्जर्व भी किया और प्रैक्टिकली उन्हों अप्लाई भी कर रहे हैं। तो सानू भी ऐसे तरह ही इलम नू सीखना भी चाहिए, तरबियत लेनी चाहिए और अपने बच्चों भी अच्छी तरबियत देनी चाहिए। और बहुत अच्छी गल उन्होंने की कि अगर अदारे मसबत तरीके काम करन हर बंदा अपने आयने च रह के काम करे तो ऑबियसली डिफरेंस आएगा। और नाल ही हकूकुल आबाद से जो मैसेज दिता है बहुत इंप्रेसिव है कि हकूकुल आबाद ऐसी चीज़ है, ऐसे हकूक ने जिहड़े अल्लाह पाक फरमाते हैं कि मैं तो माफ़ कर दाँगा, लेकिन अगर वह बंदा माफ़ करे तो तेनों माफ़ी है, अदरवाइज़ कोई माफ़ी नहीं। इंशाल्लाह तुहाडी और मेरी मुलाकात फिर होगी किसी नवे प्रोग्राम। उस वक्त लई मैनू दिओ इजाज़त। अल्लाह निगेबान।